ਲੜਾਈ ਦੀਆਂ ਤਸਵੀਰਾਂ ਗੁੱਜਰ ਪਰਿਵਾਰ ਅਤੇ ਨੌਜਵਾਨਾਂ ਦੀਆਂ ਸਾਹਮਣੇ ਆਈਆਂ ਨੇ ਤੇ ਗੁੱਜਰਾਂ ਦੇ ਦੱਸਣ ਮੁਤਾਬਕ ਉਹਨਾਂ ਕੋਲ ਕੁਝ ਨਸ਼ੇੜੀਆਂ ਨੇ ਨਸ਼ੇ ਲਈ ਪਾਣੀ ਮੰਗਿਆ ਸੀ ਪਰ ਉਹਨਾਂ ਵੱਲੋਂ ਇਨਕਾਰ ਕਰ ਦਿੱਤਾ ਗਿਆ ਜਿਸ ਤੋਂ ਬਾਅਦ ਉਹਨਾਂ ਨੇ ਧਮਕੀ ਦਿੱਤੀ ਕਿ ਤੁਹਾਡੀ ਪਰਾਲੀ ਨੂੰ ਅੱਗ ਲਗਾ ਦੇਣਗੇ ਫਿਰ ਇਹਨਾਂ ਵੱਲੋਂ ਪਹਿਲਾਂ ਤਾਂ ਇਹਨਾਂ ਨਾਲ ਕੁੱਟਮਾਰ ਕੀਤੀ ਗਈ ਤੇ ਇਹਨਾਂ ਦੀ ਪਰਾਲੀ ਨੂੰ ਵੀ ਅੱਗ ਲਗਾ ਦਿੱਤੀ ਗਈ ਜਿਸ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ ਲੜਾਈ ਸਮੇਂ ਗੁੱਜਰ ਪਰਿਵਾਰ ਵੱਲੋਂ ਵੀਡੀਓ ਵੀ ਬਣਾਈ ਗਈ ਜਿਸ ਵਿੱਚ ਨੌਜਵਾਨਾਂ ਵੱਲੋਂ ਸਰੀਏ ਦੀ ਵਰਤੋਂ ਕੀਤੀ ਗਈ ਤੇ ਬੁਰੇ ਤਰੀਕੇ ਨਾਲ ਕੁੱਟਮਾਰ ਕੀਤੀ ਗਈ ਮੌਕੇ ਤੇ ਚੀਕ ਚਿਹਾੜਾ ਪੈ ਜਾਂਦਾ ਹੈ ਤੇ ਮਹਿਲਾਵਾਂ ਵੀ ਉੱਥੇ ਮੌਜੂਦ ਹੁੰਦੀਆਂ ਨੇ ਤੇ ਇਹਨਾਂ ਵੱਲੋਂ ਮਹਿਲਾਵਾਂ ਨਾਲ ਵੀ ਬਹਿਸ ਕੀਤੀ ਜਾਂਦੀ ਹੈ ਪਰ ਇਹਨਾਂ ਵੱਲੋਂ ਰਾਤ ਦੇ ਸਮੇਂ ਆ ਕੇ ਇਹਨਾਂ ਦੀ ਪਰਾਲੀ ਨੂੰ ਅੱਗ ਲਗਾ ਦਿੱਤੀ ਜਾਂਦੀ ਹੈ ਜਿਸ ਵਿੱਚ ਸਾਰੀ ਪਰਾਲੀ ਸੜ ਕੇ ਸੁਆਹ ਹੋ ਜਾਂਦੀ ਹੈ ਮੌਕੇ ਤੇ ਫਾਇਰ ਬ੍ਰਿਗੇਡ ਦੀ ਟੀਮ ਨੂੰ ਸੂਚਿਤ ਕੀਤਾ ਜਾਂਦਾ ਹੈ ਤੇ ਫਿਰ ਦਮਕਲ ਵਿਭਾਗ ਦੀ ਟੀਮ ਅੱਗ ਤੇ ਕਾਬੂ ਪਾਉਂਦੀ ਹੈ ਪਰ ਇਸ ਨਾਲ ਉਹਨਾਂ ਦਾ ਲੱਖਾਂ ਰੁਪਏ ਦਾ ਨੁਕਸਾਨ ਹੋ ਜਾਂਦਾ ਹੈ ਪੀੜਿਤ ਗੁਜਰਾਂ ਨੇ ਦੱਸਿਆ ਕਿ ਦੇਰ ਰਾਤ ਕੁਝ ਵਿਅਕਤੀ ਆਏ ਤੇ ਉਹਨਾਂ ਦੀ ਪਰਾਲੀ ਨੂੰ ਅੱਗ ਲਾ ਗਏ ਜਿਸ ਕਾਰਨ ਉਹਨਾਂ ਦਾ 2 ਲੱਖ ਰੁਪਏ ਦਾ ਨੁਕਸਾਨ ਹੋ ਗਿਆ ਪੀੜਿਤਾਂ ਨੇ ਦੋਸ਼ ਲਗਾਇਆ ਕਿ ਉਕਤ ਵਿਅਕਤੀ ਚਿੱਟੇ ਦੇ ਨਸ਼ੇ ਲਈ ਪਾਣੀ ਦੀ ਮੰਗ ਕਰ ਰਹੇ ਸੀ ਜੋ ਕਿ ਉਹਨਾਂ ਵੱਲੋਂ ਦੇਣ ਤੋਂ ਮਨਾ ਕਰ ਦਿੱਤਾ ਗਿਆ ਤੇ ਇਸੇ ਕਾਰਨ ਹੀ ਉਹਨਾਂ ਦੀ ਪਰਾਲੀ ਨੂੰ ਅੱਗ ਲਗਾ ਗਏ ਦੂਜੇ ਪਾਸੇ ਪੁਲਿਸ ਵਿਭਾਗ ਨੇ ਦੱਸਿਆ ਕਿ ਮਾਮਲੇ ਦੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ ਤੇ 3 ਵਿਅਕਤੀਆਂ ਨੂੰ ਨਾਮਜ਼ਦ ਕਰ ਲਿਆ ਤੇ ਕੁਝ ਅਣਪਛਾਤਿਆਂ ਤੇ ਵੀ ਮਾਮਲਾ ਦਰਜ ਕਰ ਲਿਆ ਗਿਆ ਕੀ ਨਾਮ ਭਾਜੀ ਮੇਰਾ ਭਾਜੀ ਮੁਹੰਮਦ ਹਨੀਫ ਕਿੱਥੇ ਰਹਿੰਦੇ ਹੋ ਆਪਣੇ ਮਾਲਪੁਰ 11 ਨੰਬਰ ਵਾਰਡ 'ਚ ਕੀ ਹੋਇਆ ਸੀ ਤੇ ਭਾਜੀ ਕੱਲ ਦੀ ਗੱਲ ਆ ਇਹ ਚਿੱਟਾ ਵੇਚਦੇ ਆ ਬਲਕਾਰੇ ਹੋਣੀ ਤੇ ਕੱਲ ਸਾਡੇ ਘਰ ਪਾਣੀ ਲੈਣ ਆ ਗਏ ਅਸੀਂ ਮਾੜਾ ਜਿਹਾ ਉਹਨੂੰ ਕਿਹਾ ਕਿ ਪਾਣੀ ਅਸੀਂ ਨਹੀਂ ਦੇ ਸਕਦੇ ਵੀ ਤੁਸੀਂ ਚਿੱਟਾ ਲਾਉਂਦੇ ਆ ਚਿੱਟਾ ਲਾਉਣ ਲਈ ਭਾਜੀ ਤੇ ਘਰ ਵਾਲਿਆਂ ਨਾਲ ਚੰਗੀ ਇਹਨਾਂ ਨੇ ਮੈਂ ਤੂੰ ਤੂੰ ਕਰਕੇ ਗਏ ਇੱਥੇ ਚੰਗੀ ਲੜਾਈ ਕਰਕੇ ਗਏ ਤੇ ਰਾਤ ਨੂੰ 11 ਵਜੇ ਸਾਡੇ ਅੱਗ ਲਾ ਗਏ ਪੁਲਿਸ ਵਾਲੇ ਵੀ ਮੌਕੇ ਤੇ ਅਸੀਂ ਬੁਲਾਈ ਸੀਗੀ ਪੁਲਿਸ ਵੀ ਪੁਲਿਸ ਦੇ ਸਾਹਮਣੇ ਧਮਕੀ ਦੇ ਕੇ ਗਏ ਕਿ ਅਸੀਂ ਰਾਤੀ 11 ਵਜੇ ਜਾਂ ਰਾਤ ਨੂੰ ਅਸੀਂ ਆ ਕੇ ਅੱਗ ਲਾਉਣੀ ਹੈ ਤੁਹਾਡੀ ਪਰਾਲੀ ਨੂੰ ਤੇ ਅਸੀਂ ਇੰਨੀ ਸੀਰੀਅਸ ਲਈ ਨਹੀਂ ਗਾ ਜੀ ਹਲੇ ਮੁੜ ਕੇ 6:30 ਵਜੇ ਫੋਨ ਗਿਆ ਮੈਨੂੰ ਮੈਂ ਗਿਆ ਸੀਗਾ ਆਪਣੇ ਰਿਸ਼ਤੇਦਾਰਾਂ ਦੇ ਉੱਥੇ ਫੋਨ ਆਇਆ ਮੈਨੂੰ ਕਿ ਤੇਰੀ ਪਰਾਲੀ ਨੂੰ ਅੱਗ ਲੱਗ ਗਈ ਹੈ ਕਿਹਨਾਂ ਨੇ ਲਾਈ ਹੈ ਇਹ ਬਲਕਾਰੇ ਨੇ ਸੀਮਾ ਨੇ ਤੇ ਇੱਕ ਜਤਿੰਦਰ ਆ ਤੇ ਨਾਲ 4-5 ਬੰਦੇ ਹੋਰ ਆ ਇਸ ਸੰਬੰਧੀ ਪਹਿਲਾਂ ਵੀ ਕਿਸੇ ਪੁਲਿਸ ਥਾਣੇ ਦਿੱਤੀ ਹੈ ਜਾਂ ਕਿਤੇ ਹੋਰ ਨਹੀਂ ਜੀ ਇਸ ਆਪਣੇ ਨਾਲ ਕਦੇ ਇਦਾਂ ਦੀ ਹੋਈ ਨਹੀਂ ਇਹਨਾਂ ਦੀ ਜੀ ਆ ਪਹਿਲੀ ਵਾਰੇ ਹੋਈ ਆ ਹੁਣ ਮੌਕੇ ਤੇ ਆਏ ਸੀ ਪੁਲਿਸ ਵਾਲੇ ਹਾਂਜੀ ਪੁਲਿਸ ਆਈ ਸੀ ਮੌਕੇ ਤੇ ਕੀ ਕਹਿੰਦੇ ਕਹਿੰਦੇ ਕਾਰਵਾਈ ਤੁਹਾਨੂੰ ਇਨਸਾਫ ਦਵਾਵਾਂਗੇ ਹਾਂਜੀ ਕੀ ਚਾਹੁੰਦੇ ਆ ਅਸੀਂ ਭਾਜੀ ਬਸ ਇਨਸਾਫ ਹੀ ਚਾਹੁੰਦੇ ਆ ਸਾਡਾ ਨੁਕਸਾਨ ਬਹੁਤ ਜ਼ਿਆਦਾ ਕਰ ਦਿੱਤਾ ਆ ਕਿੰਨਾ ਕੁ 2 ਲੱਖ ਦਾ ਹੋ ਗਿਆ ਭਾਜੀ ਕਿੰਨੀ ਕੁ ਪਰਾਲੀ ਸੀ ਇਹ ਪਰਾਲੀ ਭਾਜੀ 30-25 ਖੇਤਾਂ ਦੀ ਸੀ ਮੇਰਾ ਨਾਮ ਰੋਸ਼ਨ ਜੀ ਕੀ ਹੋਇਆ ਸੀ ਇੱਥੇ ਇੱਥੇ ਪਹਿਲਾਂ ਦਿਨ ਨੂੰ ਲੜਾਈ ਹੋਈ ਇਹਨਾਂ ਦੀ ਆਪਸ ਵਿੱਚ ਬਹਿਸ ਬਸਾਈਆ ਹੋਇਆ ਨੀਫ ਇੱਥੇ ਹੈ ਨਹੀਂ ਸੀਗਾ
ਤਾਂ ਬੱਚਿਆਂ ਦੇ ਉੱਪਰ ਇਹਨਾਂ ਨੇ ਹਮਲਾ ਕੀਤਾ ਆ ਕੇ ਨਸ਼ੇ ਵਾਲਿਆਂ ਨੇ। ਲੜਾਈ ਕਾਤੇ ਹੋਈ ਸੀ? ਪਾਣੀ ਮੰਗਦੇ ਸੀ ਆ ਕੇ। ਕਿਸ ਵਾਸਤੇ? ਚਿੱਟਾ ਲਾਉਣ ਵਾਸਤੇ। ਅੱਛਾ, ਫੇਰ ਕੀ ਹੋਇਆ? ਚਿੱਟਾ ਲਾਉਣ ਵਾਸਤੇ ਪਾਣੀ ਮੰਗਦੇ ਸੀ, ਨਿਆਣਿਆਂ ਨੇ ਮਨਾ ਕਰਤਾ ਵੀ ਅਸੀਂ ਪਾਣੀ ਨੀ ਦੇਣਾ। ਉਹ ਗਾਲਾਂ ਕੱਢਣ ਲੱਗ ਪਏ, ਗਾਲਾਂ ਕੱਢਣ ਲੱਗ ਪਏ ਤਾਂ ਉਹ ਉਸ ਵੇਲੇ ਚੱਲ ਗਏ। ਦੁਬਾਰਾ ਫਿਰ ਆ ਕੇ ਹਮਲਾ ਕੀਤਾ ਇਹਨਾਂ ਨੇ, ਦੂਜੀ ਵਾਰੀ ਆ ਕੇ। ਮੌਕੇ ਤੇ ਪੁਲਿਸ ਵੀ ਸੱਦੀ ਇਹਨਾਂ ਨੇ, ਪੁਲਿਸ ਸੱਦੀ, ਪੁਲਿਸ ਦੇ ਸਾਹਮਣੇ ਨਸੀਮਾ ਨੇ ਤੇ ਬਲਕਾਰੇ ਨੇ ਕਿਹਾ ਵੀ ਅਸੀਂ ਰਾਤ ਨੂੰ ਅੱਗ ਲਾ ਦੇਣੀ। ਇਹਨਾਂ ਨੇ ਰਾਤ ਨੂੰ ਕਿਹਾ ਵੀ ਅੱਗ ਲਾ ਦੇਣੀ ਆ। ਇਹਨਾਂ ਨੇ ਉਸ ਤੋਂ ਬਾਅਦ ਇਹ ਚੱਲ ਗਏ ਆਪਣੇ ਰਿਸ਼ਤੇਦਾਰੀ ਵਿੱਚ, ਕੁੜੀਆਂ ਕੁੜੀਆਂ ਸੀਗੀਆਂ ਇੱਥੇ, ਤਾਂ ਇਹਨਾਂ ਨੇ ਰਾਤ ਨੂੰ ਆ ਕੇ ਅੱਗ ਲਾਤੀ। ਇਹ ਵਿਚਾਰੇ ਪਸ਼ੂ ਭੁੱਖੇ ਕਿੱਥੇ ਜਾਊਗੇ, ਕਿੱਥੇ ਇਹਨਾਂ ਨੇ ਪਸ਼ੂ ਨੂੰ ਕਿੱਥੋਂ ਪੱਠੇ ਪਾਊਗੇ, ਕਿੱਥੇ ਜਾਊਗੇ ਇਹ। ਕਿੰਨੀ ਕੁ ਪਰਾਲੀ ਸੀ? ਪਰਾਲੀ ਘੱਟੋ ਘੱਟ 2 ਲੱਖ ਰੁਪਏ ਦੀ ਪਰਾਲੀ ਆ। ਕੀ ਮੰਗ ਕਰਦੇ ਹੋ? ਇਹ ਇਨਸਾਫ਼ ਚਾਹੀਦਾ ਜੀ। ਜੀ ਸਰ, ਆ ਜਿਹੜੇ ਬਘੌਰੇ ਰੋਡ ਤੇ ਵਾਰਡ ਨੰਬਰ 11 ਚ ਅੱਗ ਲਾਈ ਸੀ, ਉਹਦੇ ਕੀ ਮਾਮਲਾ ਕੀਤਾ ਜੀ, ਕੀ ਕਾਰਵਾਈ ਕੀਤੀ? ਜਿਹੜੇ ਮਾਮਦਨ ਲੀਕ ਹੈ, ਇਹਦਾ ਕੁੰਨ ਸੀ ਉੱਥੇ, ਤੇ ਉੱਥੇ 2 ਅਣਪਛਾਤੇ ਬੰਦਿਆਂ ਨੇ ਜਿਹੜੀ ਅੱਗ ਲਾਤੀ ਸੀ, ਤੇ ਫਿਰ ਉਹਦੇ ਵਿੱਚ ਫਾਇਰ ਬ੍ਰਿਗੇਡ ਮੰਗਾ ਲਈ ਸੀ, ਤੇ ਫਾਇਰ ਬ੍ਰਿਗੇਡ ਨੇ ਪਹਿਲਾਂ ਤਾਂ ਜਿਹੜੀ ਕੁੰਨ ਨੂੰ ਜਿਹੜੀ ਪਰਾਲੀ ਸੀ ਉਹਨੂੰ ਬੁਝਾ ਦਿੱਤਾ ਗਿਆ ਸੀ, ਤੇ ਉਹਨਾਂ ਨੇ ਆਪਣਾ ਬਿਆਨ ਦਰਜ ਕਰਾਇਆ ਵੀ ਇਹਦੇ ਵਿੱਚ ਸਾਡੇ ਨਾਲ ਆਹ ਬੰਦੇ ਜਿਹੜੇ ਲੇਡੀ ਇੱਕ ਸੀ, ਤੇ ਉਹ ਸਾਡੇ ਨਾਲ ਇਹਦੇ ਪਹਿਲਾਂ ਗਾਲੀ ਗਲੋਚ ਕਰਕੇ ਗਈ ਸੀ, ਤੇ ਉਹਨਾਂ ਨੇ ਇਹ ਕੀਤਾ, ਤੇ ਉਹਦੇ ਬੇਸ ਤੇ ਉਹਨਾਂ ਦੇ ਜੋ ਸਟੇਟਮੈਂਟ ਹੈ, ਬਿਆਨ ਆ, ਉਹਦੇ ਬੇਸ ਤੇ ਅਸੀਂ ਪਰਚਾ ਦਰਜ ਕਰਕੇ 266 ਨੰਬਰ ਪਰਚਾ 435 IPC ਵਿੱਚ ਦਰਜ ਕਰਕੇ ਅਗਲੀ ਤਫਤੀਸ਼ ਸ਼ੁਰੂ ਕੀਤੀ ਹੈ। ਤੇ ਜੋ ਕਿੰਨੇ ਬੰਦਿਆਂ ਤੇ ਕਾਰਵਾਈ ਕੀਤੀ ਹੈ? ਇਹ ਉਹਨਾਂ ਨੇ ਆਪਣੇ ਬਿਆਨ ਦੇ ਵਿੱਚ 3 ਬੰਦੇ ਤੇ ਹੋਰ ਅਣਪਛਾਤੇ ਲਿਖਾਏ ਸੀ। ਹਾਂਜੀ।